ਜਿਨ੍ਹਾਂ ਖੈਬਰ ਨੂੰ ਲਾਏ ਨੱਕੇ ਨੇ ਵੰਡ ਸ਼ਕੋਤਾ ਨੀ ਪੱਕੇ ਨੇ ਵੈਰੀ ਨਰਕਾਂ ਨੂੰ ਧੱਕੇ ਨੇ ਸੁੱਖੇ ਮਹਿਤਾਬ ਦੀ ਗੱਲ ਕਰਦਾ ਮੈਂ ਉਸ ਪੰਜਾਬ ਦੀ ਗੱਲ ਕਰਦਾ ਮੂਰੇ ਨਾ ਬਰਸੀ ਬਾਬਰ ਨੂੰ ਆਖਿਆ ਜਾਬਰ ਸੀ ਜਿਹੜੀ ਤਕੜੀ ਇੱਕ ਬਰਾਬਰ ਸੀ ਗੁਰੂ ਨਾਨਕ ਸਾਹਿਬ ਦੀ ਗੱਲ ਕਰਦਾ ਉਹ ਰੰਗੇ ਤਿਲਕ ਲੋਹਾਏ ਸੀ ਕਸ਼ਮੀਰੀ ਪੰਡਤ ਆਏ ਸੀ ਖੁਦ ਮਾਂ ਗੁਜਰੀ ਦੇ ਜਾਏ ਦਿੱਲੀ ਭੇਜੇ ਬਾਪ ਦੀ ਗੱਲ ਕਰਦਾ ਮੈਂ ਉਸ ਪੰਜਾਬ ਦੀ ਗੱਲ ਕਰਦਾ